ਵਾਹਿਗੁਰੂ ਮਿਹਰ ਕਰ, ਪਰ ਤੇਰੀ ਕੁਦਰਤ ਤੋਂ ਲੱਗਦਾ ਹੈ ਡਰ। ਪਰ ਅੱਜ ਦੇ ਇਨਸਾਨਾਂ ਨਾਲੋਂ ਕਈ ਗੁਣਾ ਚੰਗੇ ਸੀ ਉਹ ਬੇਜਵਾਨੇ ਜਾਨਵਰ, ਤੇਰੀਆਂ ਤੂੰ ਹੀ ਜਾਣੇ। ਕਿਹੜਾ ਕੋਈ ਬੇਈਮਾਨੀ ਊਚ ਨੀਚ ਨਾ ਧੋਖੇ ਨਾਲ ਕੋਈ ਵਿਚਾਰੇ ਵਿਤਕਰਾ ਕਰਦੇ ਸੀ, ਹੈ ਨਾ। ਉਹ ਤਾਂ ਤੇਰੇ ਬਣਾਏ ਇਨਸਾਨ, ਮੇਰੇ ਅਰਗਾਂ 'ਚ 3600 ਹੈ ਵਾ, ਉਹਨਾਂ ਤੋਂ ਸਦਾ ਵਿਚਾਰੇ ਰਹਿੰਦੇ ਡਰਦੇ ਸੀ। ਐਵ ਮੋਹ ਪਿਆਰ ਦੇ ਭੁੱਖਿਆਂ ਨੂੰ ਤੂੰ ਇੱਕ ਇਹੀ ਸਜ਼ਾ ਸੁਣਾਈ ਉਹਨਾਂ ਦੀ ਕਚਹਿਰੀ ਵਿੱਚ, ਜਿਹੜੇ ਬਚੇ ਬੇਜਵਾਨੇ ਨਿਰਦੋਸ਼ ਆ। ਹੁਣ ਤੇਰੇ ਅੱਗੇ ਕਿਹੜਾ ਦੇਊ ਸਫਾਈ ਅਤੇ ਕਿਹੜਾ ਭਰੂ ਗਵਾਹੀ? ਬੇਜਵਾਨਿਆਂ ਉਹਨਾਂ ਦਾ ਵੀ ਪਰਿਵਾਰ ਸੀ, ਪੈ ਗਿਆ ਜ਼ਿੰਦਗੀ 'ਚ ਭਾਰ। ਰੱਬਾ ਉਹਨਾਂ ਬੇਜਵਾਨਿਆਂ ਨੂੰ ਵੀ, ਉਹਨਾਂ ਬੇਜਵਾਨਿਆਂ ਨੇ ਵੀ ਆਪਦਾ ਦਿੱਤਾ ਸਭ ਕੁਝ ਲਿਆ ਕਮਾਇਆ ਹਾਰ। 50 ਕਰੋੜ ਜਾਨਵਰ ਸੀ, ਖੁਦਾ ਰਹਿਮ ਕਰ, ਹੋ ਸਕਦਾ ਤੇਰੇ ਕੀਤੇ ਕਿਰਿਆਂ 'ਚ ਕੋਈ ਵਿਘਨ ਕਰਦੇ ਸੀ, ਪਰ ਤੈਨੂੰ ਕੌਣ ਕੁਛ ਕਹਿ ਸਕਦਾ? ਤੂੰ ਤਾਂ ਰੱਬ ਆ, ਬੋਲ ਤਾਂ ਨਹੀਂ ਨਾ ਸਕਦੇ ਸੀ ਪਰ ਉਹ ਮਹਿਸੂਸ ਤਾਂ ਕਰਦੇ ਸੀ। ਦਾਦਾ ਇੱਕ ਅਰਦਾਸ ਉਹਨਾਂ